जवानी दे विच जदों माड़ियां आदतां पईयां, तुसीं नशा करदे सी, शराब पींदे सीगे, कुछ संगत ओदां दी सीगी, तां ओह छड्डिया किवें आ सारा कुछ? रैगूलर ड्रिंक तां करदा ही सीगा, नाल होर नशे वगैरह करदा सीगा। सो इह थोड़ा टाइम चलिया जी, तो फैमिली बहुत परेशान रहिंदी सी, सारे फैमिली मैंबर, मेरी मिसिज, बेटा, इन्हां ने बड़े परेशान रहना भी पापा किधर लैन चला गया, बेटा देखदा सीगा। सो एक दिन मैनू भी फील होया भी यार जे आपां नूं इह लाइफ मिली है ना, इन्नी वधिया लाइफ मिली आ भी जिंदगी एक बार मिलती है, ठीक है, किहड़ा बार बार मिलनी है। सो मैं फील हो क्यों ना मैं इस चीज़ तो दूर होवां। एक दो बार मैं नॉर्मल कोशिश की दूर होने की, बट नहीं होया गया। जिम शुरू किया तो मैं अपना एक गोल मान लिया भी मैं बॉडी बिल्डिंग करनी है। मैं कुछ वड्डा सोचा, मैं जो वड्डा सोचूंगा फिर मेरा उधर ध्यान ज़्यादा जाऊगा, नहीं नॉर्मल मेरा नहीं हो सकता। सो फिर मैं फैमिली ने कहा, मैं क्या मैं जिम शुरू करना, मैं बॉडी बिल्डिंग करनी है। तो फैमिली कहती हाँ साड़ी सपोर्ट फुल आ, मम्मा डैडी सब कहते भी तू कर सही, तू नशे वगैरह छड्ड, जो मुंडिया ना लड़ाई झगड़े करते बंद कर। मैं एक दो दिन बस आपका फैसला लिया। सो मैं बॉडी बिल्डिंग करनी है, बस जो मेरी पिछली लाइफ से खत्म। मेन मैंने प्रॉब्लम आती है मैम, जो ड्रिंक रेगूलर करते ईवनिंग ड्रिंक करते उदो मैंने प्रॉब्लम आती सी। तो फिर मैं की करना, मैं आपका वर्कफुल टाइम मैं ईवनिंग रख लिया। सो एक मेरा एक दो यार दोस्त मेरे जिन्होंने मेरा साथ दिता उस टाइम भी, तो मैं वर्कआउट का टाइम ईवनिंग रख लिया। असी सारे ने ईवनिंग में जिम चले जाना, उत्तर जिम जाते वर्कआउट करते घर आके डाइट वगैरह लेना, इदा ही अगले दिन का होना सी यार कलू भी जिम जाना, डाइट लैनी है। बस मैं पता नहीं लग्या फिर मैं कदों ये नशे वगैरह छड़ते या माड़िया आदतों तो बाहर आ गई। उस दिन याद आते हैं जो लड़ाई झगड़े होंगे सके, संगत इदा दोस्तों ने घरों आना लैन वास्ते, पता ही नहीं होंगे घर वापस कदों आना। हाँ जी हाँ याद आते, बट वह सोच के भी हूँ भी मैं कहना भी बहुत गंदी लाइफ जोई मैं, जो दो तीन साल मैं जिंदगी दे मेरे ना वो बहुत ज़्यादा मैं तकलीफ देंदे, हूँ भी मैं इदा क्यों किया। फिर यार दोस्त इदा के मिल गए, उन्होंने एक दो बार गए, हौली हौली ड्रिंक कर लग गए, ड्रिंक कर लग गए, हौली हौली रैलियां जान लग गए, फिर इदा जो फिर कॉलेजों से लड़ाई झगड़े हौली हौली वाधा गया। बट वो दो साल से जिंदगी तो मैं बहुत आपदे बहुत घटिया जिंदगी सी मेरी दो साल की, उन्होंने मैं हूँ याद भी नहीं करते। सो कितने याद आँदी आ मैं दिमाग रूप से करते होने भी बच गया मैं। हाँ खेड़े छोटे असी तुहाडे इंस्टा प्रोफाइल देख रहे थे, नॉर्थ मिस्टर नॉर्थ इंडिया, मिस्टर पंजाब, मिस्टर इंडिया, काफ़ी खिताब तुसी जीते हुए ने। कॉम्पीटिशन तो पहला दो तीन तीन दिन पहला पानी छड़ देने से, पानी बिल्कुल नहीं पीते गए उस टाइम। इदा हों कई बार इदा भी कॉम्पीटिशन छड़ो पानी पी गए, रोटी वगैरह छड़नी पैंती, इदा हो जाता भी कदों असी रोटी खावे, तीन तीन चार चार महीने बस नॉर्मल थोड़े जे ब्राउन राइस, चिकन, एग वाइट इदा खाने हैं। फिर उदो इदा होंगे कदों कॉम्पीटिशन खेडा, उस तो बाद रोटी खानी है। मैं सब तो वह खुशी सूँ ये होंगी भी अभी उदो ढिड भर के रोटी खावे, पानी पीवे। 17 पहला कॉम्पीटिशन सगा गभरू पंजाब का, सो मैं वह खेडिया तो विन किया, उस तो बाद मिस्टर पंजाब विन किया। फिर 2018 की स्टार्टिंग नॉर्थ इंडिया वो विन किया, फिर 18 के लास्ट में मिस्टर इंडिया सगा। सो वे मैं बहुत ज़्यादा स्ट्रगल किया, बहुत ज़्यादा तैयारी की, सो मैं वो भी अचीव किया। ਸੋਨਾ ਕਿੰਨਾ ਮਾੜਾ ਤੋਂ ਮਾੜਾ ਨਸ਼ਾ ਕੀਤਾ ਹੈ, ਕੋਈ ਕੋਈ ਇੱਦਾਂ ਦਾ ਤਜਰਬਾ ਜਿਹੜਾ ਤੁਹਾਡਾ, ਜਿਹੜਾ ਤੁਸੀਂ ਸਾਨੂੰ ਦੱਸਣਾ ਚਾਹੁੰਦੇ ਹੋ ਕਿ ਇਹ ਚੀਜ਼ਾਂ ਵੀ ਮੈਂ ਕੀਤੀਆਂ ਪਰ ਅੱਜ ਮੈਂ ਇੱਥੇ ਪਹੁੰਚਿਆ? ਹਾਂਜੀ ਮੈਂ ਸਾਰਾ ਕੁਛ ਹੀ, ਮੈਂ ਤਾਂ ਸਿਗਰਟਾਂ ਵਗੈਰਾ ਨੋਰਮਲ ਪੀਂਦੇ ਰਹਿੰਦੇ ਸੀ, ਕਈ ਵਾਰ ਇੱਦਾਂ ਹੁੰਦਾ ਸੀ ਸਿਗਰਟਾਂ ਨੇ ਮੈਨੇ ਕਿਸੇ ਕੋਲ ਵੀਡੀਓ ਹੁੰਦੀ ਸੀ ਉਹ ਵੀ ਫੜ ਲੈਣੀ ਜਿਹੜੇ ਪੀ ਕੇ ਦੇਖਦੇ ਆ, ਠੀਕ ਉਦੋਂ ਲੱਤ ਲੱਗ ਗਈ ਸੀ ਇੱਦਾਂ ਵੀ ਹਾਂ ਵੀ ਨਸ਼ਾ ਕਰਨਾ ਹੀ ਕਰਨਾ, ਜੋ ਮਿਲ ਜਾਂਦਾ। ਜੇ ਮੈਂ 15-20 ਦਿਨ ਜੇ ਇੱਕ ਮਹੀਨਾ ਹੋਰ ਉਹ ਸਰਕਲ 'ਚ ਰਹਿੰਦਾ ਫਿਰ ਮੈਂ ਚਿੱਟੇ ਦੇ ਵਿੱਚ ਲੱਗ ਜਾਣਾ ਸੀਗਾ, ਕਿਉਂਕਿ ਉਸ ਟਾਈਮ ਚਿੱਟਾ ਲਾਉਣ ਲੱਗੇ ਸੀ ਮੁੰਡੇ ਅਤੇ ਡਰਿੰਕ ਵਗੈਰਾ ਕਰਦੇ ਸੀ, ਸੁੱਖਾ ਵਗੈਰਾ ਸਿਗਾਰਾਂ ਪੀਂਦੇ, ਸਿਗਰਟਾਂ ਵਗੈਰਾ ਪੀਂਦੇ, ਉਹ ਸਾਡਾ ਰੈਗੂਲਰ ਸੀਗਾ। ਬਟ ਜਦੋਂ ਚਿੱਟਾ ਆਇਆ ਨਾ ਮੈਮ, ਅਤੇ ਉਸ ਟਾਈਮ ਸਾਡੇ ਸਰਕਲ ਦੇ ਦੋ ਤਿੰਨ ਮੁੰਡੇ ਲਾਉਣ ਲੱਗ ਗਏ ਸੀ, ਉਹਨਾਂ ਨੇ ਕਿਹਾ ਵੀ ਮੈਂ ਕਿਹਾ ਨਹੀਂ ਯਾਰ ਮੈਂ ਨਹੀਂ ਲਾਉਣਾ, ਮੈਂ ਡਰਿੰਕ ਹੀ ਕਰਨੀ ਆ। ਅਤੇ ਬਸ 15-20 ਦਿਨ ਸੀ ਮੇਰੇ ਇੱਦਾਂ ਦੇ, ਉਸ ਤੋਂ ਬਾਅਦ ਮੈਂ ਇੱਧਰ ਮੂਵ ਆਨ ਹੋ ਗਿਆ। ਅਤੇ ਜੇ ਮੈਂ ਉਹ 15-20 ਦਿਨ ਜਾਂ ਇੱਕ ਮਹੀਨਾ ਹੋਰ ਉਹਨਾਂ ਨਾਲ ਰਹਿ ਜਾਂਦਾ ਫਿਰ ਮੈਨੂੰ ਪਤਾ ਸੀ ਮੈਂ ਵੀ ਚਿੱਟਾ ਲਾਉਣ ਲੱਗ ਗਿਆ। ਅੱਜ ਮੈਂ ਲੋਕਾਂ ਨੂੰ ਚਿੱਟਾ ਛਡਵਾ ਰਿਹਾ, ਮੈਂ ਨਸ਼ਾ ਛਡਵਾ ਰਿਹਾ, ਇਹ ਚੀਜ਼ਾਂ ਮੇਰੇ ਕੋਲ ਐਗਜ਼ਾਮਪਲ ਪਈਆਂ ਵੀ ਕਿੰਨੇ ਮੁੰਡੇ ਮੇਰੇ ਕੋਲ ਆਏ ਹੋਏ ਜਿਹੜੇ ਚਿੱਟਾ ਲਾਉਂਦੇ ਸੀ, ਅੱਜ ਇੱਕ ਬੋਡੀ ਬਿਲਡਰ ਹੈ ਜਿਹੜੇ ਚਿੱਟਾ ਲਾਉਂਦੇ ਸੀ। ਹਰ ਕੋਈ ਕਹਿੰਦਾ ਜਿੰਮ ਖੋਲ ਲੈਂਦਾ ਵੀ ਮੈਂ ਕੋਚ ਹਾਂ, ਬਸ ਜਿਹੜੇ ਸਟੂਡੈਂਟ ਨੂੰ ਸਹੀ ਗਾਈਡ ਕਰਨਾ ਉਹ ਹਰੇਕ ਦੇ ਵੱਸ ਦੀ ਗੱਲ ਨਹੀਂ। ਕੋਚ ਤਾਂ ਉਹ ਵੀ ਨੇ ਜਿਹੜੇ ਡੱਬਿਆਂ 'ਚ ਜ਼ਹਿਰ ਪਾ ਕੇ ਵੇਚ ਰਹੇ ਨੇ ਆਪਣੇ। ਸਹੀ ਉਹੀ ਗੱਲ ਹੈ ਨਾ ਜੀ, ਹਾਂ ਸਟੂਡੈਂਟ ਜਾਂਦੇ ਆ ਟਰੱਸਟ ਕਰਕੇ ਜਾਂਦੇ ਆ ਵੀ ਗੁਰੂ ਜੀ ਅਸੀਂ ਸਪਲੀਮੈਂਟ ਲੈਣਾ, ਉਹ ਕਹਿੰਦੇ ਅੱਜ ਸਪਲੀਮੈਂਟ ਦਿੰਦੇ ਤੁਹਾਨੂੰ, ਬਟ ਕੀ ਆ ਓਰੀਜਨਲ ਨਹੀਂ ਦੇ ਰਹੇ ਹੋ, ਫੇਕ ਦੇ ਰਹੇ ਹੋ ਪੈਸਿਆਂ ਪਿੱਛੇ ਜ਼ਿੰਦਗੀ ਦੇ ਨਾਲ, ਪੈਸਿਆਂ ਪਿੱਛੇ। ਹਾਂਜੀ ਮੇਨ ਪੈਸੇ ਪਿੱਛੇ, ਹੋਰ ਕਾਹਦੇ ਪੈਸੇ ਪਿੱਛੇ ਵੀ ਦੇ ਰਹੇ ਹੋ ਸਾਰੇ। ਮੇਰੇ ਕੋਲ ਕਾਫੀ ਜ਼ਿਆਦਾ ਪੰਜਾਬ ਪੁਲਿਸ ਦੇ ਅਫਸਰ ਆਉਂਦੇ ਨੇ ਜੀ, ਕਿਉਂਕਿ ਮੈਂ ਮੁਹਿੰਮ ਚਲਾਈ ਸੀ ਨਸ਼ੇ ਨੂੰ ਨਾ ਜਿੰਮ ਨੂੰ। ਹਾਂ ਸੋ ਜੇ ਮੈਂ ਕਹਿ ਸਕਾਂ ਮੇਰਾ ਸਭ ਤੋਂ ਵੱਧ ਸਾਥ ਵੀ ਪੰਜਾਬ ਪੁਲਿਸ ਹੀ ਦੇ ਰਹੀ ਹੈ, ਪੰਜਾਬ ਪੁਲਿਸ ਜਿੰਨਾ ਉਹਨਾਂ ਨੇ ਮੇਰਾ ਸਾਥ ਦਿੱਤਾ ਵੀ ਮੈਂ ਉਹਨਾਂ ਲਈ ਕੁਛ ਕਰ ਸਕਾਂ। ਸੋ ਉਹਨਾਂ ਨੂੰ ਮੈਂ ਡਾਇਟ ਪਲਾਨ ਜਾਂ ਕੋਈ ਵਰਕਆਊਟ ਪਲਾਨ, ਮੈਂ ਕਦੇ ਕਿਸੇ ਤੋਂ ਕੋਈ ਫੀਸ ਨਹੀਂ ਲਈ, ਕਿਉਂਕਿ ਮੈਨੂੰ ਲੱਗਦਾ ਉਹ ਫਰਸਟ੍ਰੇਟ ਹੋ ਚੁੱਕੇ ਨੇ ਸੁਣ ਸੁਣ ਕੇ ਕਿ ਇਹਨਾਂ ਦੇ ਢਿੱਡ ਬਾਹਰ ਨਿਕਲੇ ਹੁੰਦੇ ਨੇ ਪੰਜਾਬ। ਸਭ ਤੋਂ ਵੱਡੀ ਗੱਲ ਇਹ ਹੈ, ਮੈਨੂੰ ਬਹੁਤ ਹੱਸਦੇ ਹੁੰਦੇ, ਕਹਿੰਦੇ ਹੁੰਦੇ ਵੀ ਸਾਨੂੰ ਕਹਿੰਦੇ ਢਿੱਡ ਵੱਡੇ ਹੋ ਗਏ ਤੁਹਾਡੇ ਇੱਦਾਂ ਕਰਕੇ, ਅਤੇ ਮੈਂ ਕਿਹਾ ਸਰ ਵੀ ਕੋਈ ਗੱਲ ਨਹੀਂ, ਮੈਂ ਹਮੇਸ਼ਾ ਤੁਹਾਡੇ ਨਾਲ ਹਾਂ। ਤੁਹਾਡਾ ਬੇਟਾ ਅਸੀਂ ਦੇਖ ਰਹੇ ਹਾਂ ਉਹ ਵੀ ਜਿੰਮ ਲਾ ਰਿਹਾ, ਅਤੇ ਉਹ ਤਾਂ ਛੋਟਾ ਜਿਹਾ, ਕਿੰਨੀ ਉਮਰ ਹੈ ਉਹਦੀ? ਏਜ ਹੈਗੀ ਜੀ 11 ਸਾਲ ਏਜ ਉਹਦੀ।
ਇੰਨੀ ਛੋਟੀ ਉਮਰ ਚੋਂ ਹੁਣੇ ਤੋਂ ਜਿਮ ਚ ਪਾਤਾ ਹੁਣੇ ਤੋਂ ਉਹ ਸਟਾਰਟਿੰਗ ਜੋ ਤਾਂ ਇੰਟਰਸਟ ਹੈ ਜੀ ਜਾਂ ਸਟੱਡੀ ਕਰਦਾ ਤੇ ਜਾਂ ਮੇਰੇ ਨਾਲ ਵੀਡੀਓ ਵਗੈਰਾ ਬਣਾਉਣ ਚਲਾ ਜਾਂਦਾ ਨਹੀਂ ਜ਼ਿਆਦਾਤਰ ਵਰਕਆਊਟ ਕਰਦਾ ਹੀ ਕਰਦਾ ਇੱਕ ਟਾਈਮ ਹਾਂਜੀ ਉਦੋਂ ਛੋਟਾ ਸੀ ਬਟ ਉਹ ਚੀਜ਼ ਜੋ ਦੇਖਦਾ ਸੀ ਨਾ ਮੈਂ ਘਰੇ ਆ ਕੇ ਲੜਦਾ ਸੀਗਾ ਉਹ ਡਰਦਾ ਸੀਗਾ ਵੀ ਪਾਪਾ ਕੀ ਕਰ ਰਹੇ ਨੇ ਜੋ ਬਾਹਰੋਂ ਡਰਿੰਕ ਕਰਕੇ ਆਉਣੀ ਘਰੇ ਲੜਨਾ ਅਤੇ ਉਹਨੇ ਡਰਨਾ ਵੀ ਪਾਪਾ ਕੀ ਕਰ ਰਹੇ ਕਾਫੀ ਸਿੰਗਰਾਂ ਨੇ ਮੈਂ ਪੰਜਾਬੀ ਇੰਡਸਟਰੀ ਦੇ ਕੰਮ ਕੀਤਾ ਹੋਇਆ ਜੀ ਲਾਸਟ ਸੌਂਗ ਮੇਰਾ ਜੋਰਡਨ ਸੰਧੂ ਨਾਲ ਆਇਆ ਸੀ ਮੇਰਾ ਅਬਾਊਟ ਮੀ ਤੁਹਾਡੇ ਇੰਸਟਾਗ੍ਰਾਮ ਪ੍ਰੋਫਾਈਲ ਅਸੀਂ ਦੇਖ ਰਹੇ ਸੀਗੇ ਅਕਸਰ ਅਸੀਂ ਇਹ ਸੁਣਿਆ ਕਿ ਔਰਤ ਜਾਤ ਦੀ ਇੱਜ਼ਤ ਕਰੋ ਪਰ ਤੁਸੀਂ ਇੱਥੇ ਲਿਖਿਆ ਹੋਇਆ ਕਿ ਇੱਜ਼ਤ ਸਿਰਫ ਚੰਗੀਆਂ ਕੁੜੀਆਂ ਨੂੰ ਚੰਗੀਆਂ ਕੁੜੀਆਂ ਦੀ ਡੈਫੀਨੇਸ਼ਨ ਕੀ ਹੁੰਦੀ ਮੰਨ ਲਓ ਕਿਸੇ ਪਰਿਵਾਰ ਦਾ ਬੇਟਾ ਉਹ ਕੱਲ ਨੂੰ ਨਸ਼ੇ ਕਰਦਾ ਲੜਾਈ ਝਗੜੇ ਕਰਦਾ ਕੋਈ ਗਲਤ ਕੰਮ ਕਰਦਾ ਲੋਕ ਉਹਨੂੰ ਘਰੇ ਅੱਗੇ ਲਾਂਭਾ ਦਿੰਦੇ ਮਾਂ ਪਿਓ ਨੂੰ ਉਹਦੇ ਮਾਂ ਪਿਓ ਨੂੰ ਕਹਿੰਦੇ ਵੀ ਤੁਹਾਡਾ ਬੇਟਾ ਆਹ ਕੁਛ ਕਰ ਰਿਹਾ ਉੱਥੇ ਵੀ ਤੁਸੀਂ ਸਮਝਾਓ ਜਾਂ ਕੁਛ ਵੀ ਜਦੋਂ ਬੇਟਾ ਘਰੇ ਆਊਗਾ ਮਾਂ ਪਿਓ ਕੋਈ ਕਰੂਗਾ ਵੱਧ ਤੋਂ ਵੱਧ ਥੋੜ੍ਹਾ ਬਹੁਤਾ ਲੜੂਗਾ ਦੇਣਾ ਠੀਕ ਆ ਉਹਨੂੰ ਸਮਝਾਊਗਾ ਅਤੇ ਜਾਂ ਇਹ ਕਹਿ ਦੂ ਵੀ ਘਰੋਂ ਨਿਕਲ ਜਾਂ ਕੁਛ ਕਹਿ ਦੂਗਾ ਬਟ ਕਦੇ ਮਾਂ ਪਿਓ ਉਹਦੇ ਲਈ ਇੱਦਾਂ ਨਹੀਂ ਵੀ ਜਿਵੇਂ ਮੰਨ ਲਓ ਕੁੜੀ ਆ ਕੋਈ ਕੱਲ੍ਹ ਨੂੰ ਇਹੀ ਲਾਂਭਾ ਲੈ ਕੇ ਕੋਈ ਕਿਸੇ ਦੇ ਘਰੇ ਜਾਂਦਾ ਵੀ ਤੁਹਾਡੀ ਕੁੜੀ ਨਸ਼ੇ ਕਰ ਰਹੀ ਆ ਤੁਹਾਡੀ ਕੁੜੀ ਆ ਗਲਤ ਕੰਮ ਕਰ ਰਹੀ ਆ ਜਦੋਂ ਮਾਂ ਪਿਓ ਨੂੰ ਦੱਸੂਗਾ ਪਹਿਲੀ ਗੱਲ ਤਾਂ ਮਾਂ ਪਿਓ ਸੁਸਾਈਡ ਕਰ ਲੈਂਦੇ ਕਿਉਂਕਿ ਅਸਲ ਵਿੱਚ ਪਿਓ ਦੀ ਇੱਜ਼ਤ ਪਿਓ ਦੀ ਪੱਗ ਕੁੜੀ ਹੁੰਦੀ ਆ ਮੁੰਡਾ ਨਹੀਂ ਤੋ ਇਹ ਚੀਜ਼ ਕੁੜੀਆਂ ਨੂੰ ਚਾਹੀਦੀ ਆ ਅਸੀਂ ਇਸ ਕਰਕੇ ਲਿਖਿਆ ਵੀ ਹੋ ਸਕਦਾ ਸਾਡੇ ਇੱਦਾਂ ਕੁਛ ਲਿਖਣ ਨਾਲ ਜੋ ਕੁੜੀਆਂ ਗਲਤ ਰਾਹ ਪਈਆਂ ਹੋਈਆਂ ਉਹ ਸੁਧਰਨ ਵੀ ਉਹ ਇਹ ਵੀ ਕਹਿਣ ਵੀ ਹਾਂ ਵੀ ਅਸੀਂ ਵੀ ਚੰਗੀਆਂ ਕੁੜੀਆਂ 'ਚ ਆਉਣਾ ਚਾਹੁੰਦੀਆਂ ਅਸੀਂ ਇਹੀ ਚਾਹੁੰਦੇ ਹਾਂ ਅਤੇ ਉਮੀਦ ਵੀ ਕਰਦੇ ਹਾਂ ਕਿ ਨੌਜਵਾਨ ਨਸ਼ੇ ਨੂੰ ਛੱਡ ਕੇ ਫਿਟਨੈਸ ਦੇ ਰਾਹ ਵੱਲ ਪੈਣ 'ਤੇ ਆਉਣ ਵਾਲੀ ਜਿਹੜੀ ਸਾਡੀ ਪੀੜ੍ਹੀ ਹੈ ਉਹ ਚੰਗੀਆਂ ਰਾਹਾਂ 'ਤੇ ਤੁਰ ਕੇ ਦੇਸ਼ ਦਾ ਸਮਾਜ ਦਾ ਪਰਿਵਾਰ ਦਾ ਨਾਮ ਰੋਸ਼ਨ ਕਰੇ ਠੀਕ ਉਸੇ ਤਰ੍ਹਾਂ ਜਿਸ ਤਰ੍ਹਾਂ ਸੋਨਾ ਲੰਡੇ ਨੇ ਕੀਤਾ ਬਹੁਤ ਬਹੁਤ ਮੁਬਾਰਕਬਾਦ ਦੇ ਪਾਤਰ ਹੋ ਤੁਸੀਂ ਚੰਗੇ ਰਾਹ 'ਤੇ ਤੁਰ ਰਹੇ ਹੋ ਅਤੇ ਦੂਸਰਿਆਂ ਨੂੰ ਪ੍ਰੇਰਿਤ ਕਰ ਰਹੇ ਹੋ ਤਾਂ ਅੱਜ ਦੀ ਖਾਸ ਮੁਲਾਕਾਤ ਦੇ ਵਿੱਚ ਫਿਲਹਾਲ ਇਹਨਾਂ ਹੀ ਮੈਨੂੰ ਦੋ ਇਜਾਜ਼ਤ ਕੈਮਰਾਮੈਨ ਰਾਜਵਿੰਦਰ ਟੋਨੀ ਦੇ ਨਾਲ ਸੁਮਨ ਜੇਟਲੀ ਡੇਲੀ ਪੋਸਟ ਪੰਜਾਬੀ